नमस्कार, ओम शांति। करता पुरख अज फिर तुहाडा स्वागत करदी हाँ। असी प्रश्न लैके जरूर आंदे तुहाडे वर्गों, लेकिन अनुभव दी गल्लां भी असी फिर लैके आए हैं। असी बाबे दा अनुभव भी सुनिया ते मम्मा दा भी ते नाले दादी प्रकाश मनी दा। अज फिर तो आइए स्वागत करदे हाँ साडे निर्वेर भाई दा इस कार्यक्रम च। भाई जी, तुहाडा इस कार्यक्रम च बहुत बहुत स्वागत है। बहुत बहुत शुक्रिया, धन्यवाद और सत श्री अकाल। हाँ जी जी, तो तुसी जगदीश भाई नाल किदा क्या अनुभव प्राप्त किया वो असी सुनना चाहते हैं अज। जो मैं बाबा दे कोल पहले पहले माउंट आबू आया जी, और माउंट आबू तो बाबा नु मिलन करके सन 59 की गल है जी, और जुलाई जुलाई 20 तारीख 1959 ते बाबा नु मिल करके मैं अपने पिंड जाना सी। साडा पिंड ना उहदा गुरदासपुर जी, पर है वो डिस्ट्रिक्ट होशियारपुर च मुकेरिया दे कोल जी। ते उधर जाण तो पहले मैं अपना एक दिन दो दिन दा प्रोग्राम दिल्ली दा बना लिया जी, क्योंकि दिल्ली च भी अपने सेंटर दो तीन हैगे सी। एक सेंटर ते दीदी मनमोहिनी जिहड़ी दिल्ली और आस पास के सेंटरां दा सारा सारी जिम्मेदारी उन्हां दे उपर सी, दीदी मनमोहिनी, ते उन्हां नूं भी मिलना सी। और फिर दादी गुलजार और जगदीश भाई जी वो दिल्ली कमला नगर सेंटर ते रहिंदे सी, ते उन्हां नूं भी मिलना सी। ते पहली बार मैं जगदीश भाई जी नूं उन्हां दिनां च मिलिया सी जी। और जगदीश भाई बहुत बुद्धिवान और बहुत सारिया उन्होंने विशेषता हैगिया सी। खास उन्होंने कलम जड़ी सी जी, लिखण का एहोजा अभ्यास हुंदा सी कि एक एक दिन चो एक एक छोटी जी किताब बना के तैयार कर देंदे सी। और खास साकार ब्रह्मा बाबा दे कोल वो जा करके जो कुछ भी कोई नई चीज़ नई किताब छापनी होए वो लिख के ले जांदे सी और बाबा नूं सुणाउंदे सी, और बाबा उहदे च कुछ ना कुछ एडिशन करैक्शन भी कराउंदे सी। लेकिन बाबा जगदीश भाई दी बुद्धि ते हमेशा बहुत फखर नाल कहिंदे सी कि इस बच्चे दी बुद्धि जिहड़ी है ना, ये सत फुट लंबी बुद्धि है। मतलब बहुत ही हर गल दा ज्ञान भी उन्हां नूं बहुत, उहदी स्टडी भी बहुत करदे सी, बहुत गहराई च जांदे सी। और फिर लिखण दा उन्हां दा जिहड़ा तरीका सी इतना अच्छा लिखदे सी, वो हर एक नूं पसंद आउंदा सी। उन्हां दिनां च एक मैगजीन निकलदी सी, वो भी वो खुद ही लिखदे सी, खुद ही छापदे सी। ते उस वेले ज़्यादा कापियां तो नहीं छपदियां सी, 1000 कापी छपदी सी उस वेले। लेकिन जगदीश भाई जी का जो अनुभव सुनिया मैं तो हैरान हो गया कि वो सोनीपत
ਟੀਚਰਸ ਟ੍ਰੇਨਿੰਗ ਕਾਲਜ ਦੇ ਪ੍ਰਿੰਸੀਪਲ ਹੈਗੇ ਸੀ ਜਦੋਂ ਉਹ ਗਿਆਨ ਲਿਆ ਉਹਨਾਂ ਨੇ ਔਰ ਗਿਆਨ ਲੈਣ ਵਾਸਤੇ ਉਹ ਸੋਨੀਪਤ ਤੋਂ ਦਿੱਲੀ ਰੋਜ਼ ਸਵੇਰੇ ਜਾਣਾ ਉਹਨਾਂ ਨੇ ਟ੍ਰੇਨ ਮਿਲ ਜੇ ਤਾਂ ਠੀਕ ਹੈ ਨਹੀਂ ਤਾਂ ਪੈਦਲ ਹੀ ਜਾਣਾ ਇਤਨਾ ਮਤਲਬ ਇੱਕ ਲਗਨ ਸੀ ਉਹਨਾਂ ਦੀ ਔਰ ਉਸ ਵੇਲੇ ਸਾਡੀ ਇੱਕ ਛੋਟੀ ਭੈਣ ਜੀ ਸੀ ਤੁਹਾਡੀ ਤਰ੍ਹਾਂ ਜੀ ਕੁੰਜ ਦਾਦੀ ਉਹਨਾਂ ਦਾ ਨਾਂ ਸੀ ਬਾਅਦ 'ਚੋਂ ਦਾਦੀ ਕਹਿਲਾਉਣ ਲੱਗ ਪਈ ਉਸ ਵੇਲੇ ਤਾਂ ਕੁੰਜ ਵੈਨ ਹੀ ਕਹਿੰਦੇ ਸੀ ਔਰ ਉਹ ਬਾਅਦ 'ਚ ਪਟਨਾ ਚਲੀ ਗਈ ਸੀ ਉਸ ਵੇਲੇ ਉਹ ਦਿੱਲੀ 'ਚ ਸੀ ਜੀ ਅਤੇ ਕੁੰਜ ਵੈਨ ਜਗਦੀਸ਼ ਬਾਈ ਨੂੰ ਈਸ਼ਵਰੀ ਗਿਆਨ ਦੀ ਜਿਹੜੀ ਸੱਤਾ ਕੋਰਸ ਹੈ ਉਹ ਕੋਰਸ ਕਰਾਉਣ ਦੇ ਨਿਯਮਿਤ ਬਣੀ ਸੀ ਔਰ ਜਗਦੀਸ਼ ਭਾਈ ਜੀ ਨੂੰ ਉਹਨਾਂ ਦੇ ਪ੍ਰਤੀ ਵੀ ਬਹੁਤ ਰਿਸਪੈਕਟ ਔਰ ਉਸ ਵੇਲੇ ਦਾਦੀ ਹਿਰਦੇ ਮੋਹਿਨੀ ਦਾਦੀ ਦੀਦੀ ਮਨਮੋਹਿਨੀ ਸਭ ਦਿੱਲੀ 'ਚ ਸੀ ਅਤੇ ਉਹਨਾਂ ਵਾਸਤੇ ਵੀ ਬਹੁਤ ਰਿਸਪੈਕਟ ਸੀ ਅਤੇ ਪੈਦਲ ਆਉਂਦੇ ਸੀ ਕਈ ਵਾਰ ਮਤਲਬ ਕਹਿਣ ਦਾ ਹੀ ਕਿ ਇਤਨੀ ਲਗਨ ਸੀ ਉਹਨਾਂ ਨੂੰ ਕਿ ਮੈਂ ਇਹ 7 ਦਿਨ ਦਾ ਕੋਰਸ ਜ਼ਰੂਰ ਕਰਨਾ ਹੀ 7 ਦਿਨ ਦਾ ਕੋਰਸ ਕੀਤਾ ਉਹਦੇ 'ਚ ਮੈਡੀਟੇਸ਼ਨ ਕੀਤੀ ਮੈਡੀਟੇਸ਼ਨ 'ਚ ਉਹਨਾਂ ਨੂੰ ਕੁਝ ਸਾਕਸ਼ਾਤਕਾਰ ਹੋਏ ਔਰ ਜਦੋਂ ਉਹਨਾਂ ਨੂੰ ਇਹ ਗਿਆਨ ਮਿਲਿਆ ਕਿ ਇਹ ਗਿਆਨ ਦੇਣ ਵਾਲਾ ਸਵਯਮ ਪਰਮਾਤਮਾ ਸ਼ਿਵ ਬਾਬਾ ਉਹ ਬ੍ਰਹਮਾ ਬਾਬਾ ਦੇ ਮੁੱਖ ਦੁਆਰਾ ਗਿਆਨ ਦਿੰਦੇ ਨੇ ਅਤੇ ਉਹਨਾਂ ਨੇ ਦੀਦੀ ਮਨਮੋਹਿਨੀ ਨੂੰ ਰਿਕੁਐਸਟ ਕੀਤੀ ਕਿ ਮੈਂ ਬਾਬਾ ਨੂੰ ਮਿਲਣ ਜਾਣਾ ਹੈ ਉਹ ਕਹਿਣ ਲੱਗੇ ਵੀ ਸਾਡਾ ਤਾਂ ਨਿਯਮ ਹੈ ਘੱਟ ਤੋਂ ਘੱਟ 6 ਮਹੀਨੇ ਗਿਆਨ 'ਚ ਕੋਈ ਚੱਲਦਾ ਹੀ ਧਾਰਨਾ ਆਪਣੀ ਪੱਕੀ ਕਰਦਾ ਹੀ ਤਾਂ ਹੀ ਉੱਥੇ ਲੈ ਕੇ ਜਾਂਦੇ ਫਿਰ ਵੀ ਜਗਦੀਸ਼ ਬਾਈ ਨੇ ਕਿਹਾ ਤੁਸੀਂ ਬਾਬਾ ਕੋਲੋਂ ਪੁੱਛ ਲਓ ਬਾਬਾ ਛੁੱਟੀ ਦੇ ਅਤੇ ਮੈਨੂੰ ਲੈ ਚਲੋ ਪਰ ਮੈਂ ਨਹੀਂ ਰਹਿ ਸਕਦਾ ਮਿਲੇ ਬਿਨਾਂ ਜੀ ਔਰ 1 ਮਹੀਨੇ ਦੇ ਅੰਦਰ ਜਗਦੀਸ਼ ਭਾਈ ਜੀ ਪਹਿਲੇ ਬਾਬਾ ਨੂੰ ਮਿਲਣ ਵਾਸਤੇ ਦੀਦੀ ਮਨਮੋਹਿਨੀ ਦੇ ਨਾਲ ਔਰ ਕੁੰਜ ਦਾਦੀ ਦੇ ਨਾਲ ਮਧੂਬਨ 'ਚ ਆਏ ਔਰ ਬ੍ਰਹਮਾ ਬਾਬਾ ਨੂੰ ਮਿਲੇ ਬੜੇ ਪਿਆਰ ਨਾਲ ਮਿਲੇ ਔਰ ਉਹਨਾਂ ਨੂੰ ਉਸ ਵੇਲੇ ਬਾਬਾ ਦੇ ਮਿਲਣ ਦੇ ਸਮੇਂ ਜੋ ਅਨੁਭਵ ਹੋਇਆ ਉੱਥੋਂ ਉਹਨਾਂ ਨੂੰ ਉਹ ਨਿਸ਼ਚੇ ਹੋ ਗਿਆ ਕਿ ਸੱਚਮੁੱਚ ਬ੍ਰਹਮਾ ਬਾਬਾ ਦੇ ਮੁੱਖ ਦੁਆਰਾ ਜੋ ਗਿਆਨ ਸੁਣਿਆ ਹੀ ਅਸੀਂ ਰੋਜ਼ ਸੁਣ ਰਹੇ ਹਾਂ ਜਿਹਨੂੰ ਮੁਰਲੀ ਕਹਿੰਦੇ ਹਾਂ ਉਹ ਮੁਰਲੀ ਸਵਯਮ ਪਰਮ ਪਿਤਾ ਪਰਮਾਤਮਾ ਸ਼ਿਵ ਆ ਕਰਕੇ ਸੁਣਾਉਂਦੇ ਹੈ ਔਰ ਉਹਨਾਂ ਦੀ ਦ੍ਰਿਸ਼ਟੀ ਜਦੋਂ ਮਿਲਦੀ ਹੈ ਉਸ ਵੇਲੇ ਉਹਨਾਂ ਨੂੰ ਜਿਸ ਤਰ੍ਹਾਂ ਦਿਵਯ ਸਾਕਸ਼ਾਤਕਾਰ ਹੋ ਜਾਂਦਾ ਸੀ ਔਰ ਇਹੋ ਜਿਹੇ ਅਨੁਭਵ ਜਦੋਂ ਉਹਨਾਂ ਨੇ ਪ੍ਰਾਪਤ ਕੀਤੇ ਤਾਂ ਉਹਨਾਂ ਨੇ ਆਪਣੇ ਜੀਵਨ ਦਾ ਫੈਸਲਾ ਕਰ ਲਿਆ ਕਿ ਮੈਂ ਪੂਰਾ ਹੀ ਈਸ਼ਵਰੀ ਸੇਵਾ ਕਰਾਂਗਾ ਇਹ ਜਿਹੜੀ ਪ੍ਰਿੰਸੀਪਲ ਦੀ ਨੌਕਰੀ ਹੈ ਉਹ ਨਹੀਂ ਕਰਨੀ ਆ ਔਰ ਉਸ ਤੋਂ ਬਾਅਦ ਉਹ ਪੂਰਾ ਹੀ ਗਿਆਨ 'ਚ ਈਸ਼ਵਰੀ ਗਿਆਨ ਔਰ ਸਹਿਜ ਰਾਜ ਯੋਗ ਉਹਦੇ ਅਭਿਆਸ 'ਚ ਵੀ ਲੱਗ ਗਏ ਲੇਕਿਨ ਫਿਰ ਈਸ਼ਵਰੀ ਸੇਵਾ ਵਾਸਤੇ ਕੁਛ ਟਾਈਮ ਬਾਬਾ ਕੋਲ ਮਧੂਬਨ 'ਚ ਰਹਿ ਕਰਕੇ ਫਿਰ ਦਿੱਲੀ 'ਚ ਆਪਣਾ ਜਿਹੜਾ ਕਮਲਾ ਨਗਰ ਸੈਂਟਰ ਸੀ ਜੀ ਉੱਥੇ ਰਹਿਣਾ ਸ਼ੁਰੂ ਕੀਤਾ ਅੱਛਾ
और बहुत हर तरह यज्ञ दी उस वेले दी जो किफायत वाली मैं क्या वो की कहंदे नू इकोनॉमी वाली जड़ी लाइफ सी वो प्रैक्टिकल उन्होंने की थी। और प्रिंटिंग करवानी है या कुछ भी करवाना ही तो जितना हो सके घट तो घट खर्च होए और वो मतलब बहुत ही की कहिए उन्होंने उन्हों की ड्रेस जड़ी सी वो बहुत बढ़िया ड्रेस पहनते सी चूड़ीदार पजामा जी लंबा कुर्ता उपर जैकेट नेहरू जैकेट जिन्हों कहते और सिर ते गांधी टोपी वो रखते सी। अच्छा तो जदों पहन करके किसे भी जाते देखने च लगते जी कोई राजनेता जिस तरह आ गया जी। और बहुत ही बुद्धिजीवी बड़ी उन्हां दी सोच की कही है बेहद दी सोच सी और उसके नाल नाल एक लगन सी कि जदों मैं बाबा नूं यानी परमात्मा नूं ब्रह्मा बाबा दे की कही है उन्हां दे नैना दे द्वारा उन्हां दे वाणी दे द्वारा अच्छी तरह अनुभव किया ही तो मैं ये संदेश सारी दुनिया च किस तरह दिया ओदा ओदे वास्ते उन्हां दा विचार चल और इस करके उन्होंने जिस तरह अजकल ज्ञान अमृत छपती है जी उन्हां दिनां च उन्होंने एक दूसरे नां दी एक मैगजीन कढ़ी सी और फिर किताबां लिखणियां शुरू होईयां। अच्छा योग की विधि और सिद्धि और ये ऐसे ऐसे कई सारी किताबें उन्होंने 250 किताबें लिखिया अपने जीवन काल 250 ते आत्म प्रकाश भाई फिर उन्होंने मदद कर दे सी ते लेकिन क्योंकि ये प्रिंटिंग आदि का काम जेड़ा है वो सारा दिल्ली च हुंदा सी तो उन्हां दा दिल्ली रहना हुंदा सी पर जदों लिखण दा कोई काम हुंदा सी ते बाबा उन्हां नूं बुला लैंदे सी जी मधुबन च आ करके उन्हां नूं अकेले एक कमरा दिंदे सी कि एकांत च रहण और विचार सागर मंथन करके वो लिखण और उन्हां दिनां च उन्हां ने एक किताब लिखी सी इंग्लिश च जी द रियल गीता रियल गीता के नाम से बाद च वो उदा हिंदी अनुवाद जेड़ा सी सच्ची गीता जी और उस तो अलावा भी होर कई अच्छी अच्छी मैं इस करके किताब दा नाम ले आई कि फिर जदों मैं सेवा च बाबा दे श्रीमत दे अनुसार शुरुआत कीती सी ते बाबा ने मैनू पंडित जवाहर लाल नेहरू नूं मिलण वास्ते खास अपने सोमनाथ मंदिर दे उद्घाटन दे समय जदों बन के तैयार होया सी 1960 च शिवरात्रि दे टाइम ते ते ओ उस वेले बाबा ने पंडित जी वास्ते वो वड्डी किताब दित्ती मैनू रियल गीता उन्हां नूं सौगात देण वास्ते ऑफ कोर्स नाल प्रसाद भी सी ड्राई फ्रूट दा बॉक्स जी ते ओ किताब मतलब रियल गीता जदों कोई देखदा सी तो लोग सोचदे गीता दा नां ते सुणिया ही पर रियल गीता फिर की है ते बड़ी इंग्लिश भी बहुत अच्छी सी और टॉपिक्स भी बड़े अच्छे अच्छे जी कई गल्लां उहदे च मतलब एक्सप्लेन कीतियां होईयां सी ते इस तरह उन्हां दी जीवन दे बारे जो थोड़ा बहुत मैनूं पता ही फिर वो जांदे आउंदे भी सी सेंटरां ते सेवा वास्ते ते बॉम्बे भी आए सी जदों मैं बॉम्बे च
ਸੈਂਟਰ ਤੇ ਜਾਂਦਾ ਸੀ ਤੇ ਬੰਬੇ ਵੀ ਆਏ ਸੀ ਔਰ ਉਹਨਾਂ ਦੀ ਕਲਾਸਿਸ ਜਿਹੜੀਆਂ ਹੋਈਆਂ ਉਹ ਕਲਾਸਿਸ ਸੁਣ ਕਰਕੇ ਤੇ ਮੈਨੂੰ ਇਤਨੀ ਅੱਛੀ ਲੱਗਦੀ ਸੀ ਉਹਨਾਂ ਦੀ ਕਲਾਸ ਤੇ ਜਦੋਂ ਖਾਸ ਕਰ ਉਹਦੇ 'ਚ ਜਿਹੜਾ ਜਿਹੜੇ ਤਰੀਕੇ ਨਾਲ ਉਹਨਾਂ ਨੇ ਮੈਡੀਟੇਸ਼ਨ ਦਾ ਤਰੀਕਾ ਦੱਸਿਆ ਯੋਗ ਕਿਸ ਤਰ੍ਹਾਂ ਕਰਨਾ ਹੀ ਤੇ ਮੈਂ ਜਦੋਂ ਯਾਦ 'ਚ ਬੈਠਾ ਸ਼ਿਵ ਬਾਬਾ ਦੇ ਤੇ ਪਹਿਲੇ ਮੈਨੂੰ ਜਗਦੀਸ਼ ਭਾਈ ਸਾਹਮਣੇ ਆਉਣ ਵੀ ਉਹਨਾਂ ਨੇ ਕੀ ਦੱਸਿਆ ਸੀ ਉਸ ਤੋਂ ਬਾਅਦ ਬਾਬਾ ਦੇ ਨਾਲ ਮਨ ਲੱਗਦਾ ਸੀ ਅਤੇ ਇਸ ਤਰ੍ਹਾਂ ਸ਼ੁਰੂ 'ਚ ਉਹਨਾਂ ਦੇ ਸੰਪਰਕ 'ਚ ਆਏ ਔਰ ਬਾਅਦ 'ਚ ਧੀਰੇ ਧੀਰੇ ਜਿਸ ਤਰ੍ਹਾਂ ਅਸੀਂ ਈਸ਼ਵਰੀ ਸੇਵਾ 'ਚ ਆਪਣਾ ਜੋ ਬਾਬਾ ਨੇ ਗਾਈਡ ਕੀਤਾ ਅਸੀਂ ਉਸ ਅਨੁਸਾਰ ਸੇਵਾ ਕਰਦੇ ਸੀ ਅਤੇ ਆਹਿਸਤਾ ਆਹਿਸਤਾ ਫਿਰ ਜਗਦੀਸ਼ ਭਾਈ ਜੀ ਨੇ ਈਸ਼ਵਰੀ ਸੇਵਾ ਨੂੰ ਅੱਗੇ ਵਧਾਉਣ ਵਾਸਤੇ ਇੱਕ ਸਾਰੇ ਹਿੰਦੁਸਤਾਨ ਦੇ ਜਿਹੜੇ ਮੁੱਖ ਭਾਈ ਭੈਣ ਸੀ ਉਹਨਾਂ ਦੀ ਇੱਕ ਕਮੇਟੀ ਬਣਾਈ ਸੀ ਉਸ ਕਮੇਟੀ 'ਚ ਜਿਸ ਤਰ੍ਹਾਂ ਮੋਹਿਨੀ ਭੈਣ ਆਪਣੀ ਨਿਊਯੋਰਕ ਵਾਲੀ ਹੈ ਔਰ ਕਾਨਪੁਰ ਦੇ ਐਡਵੋਕੇਟਸ ਹੈਗੇ ਸੀ ਰਮੇਸ਼ ਭਾਈ ਊਸ਼ਾ ਭੈਣ ਹੈਗੇ ਸੀ ਮੈਂ ਵੀ ਉਹਨਾਂ ਦੇ ਨਾਲ ਸੀ ਅਤੇ ਸੇਵਾ ਦੇ ਆਪਸ 'ਚ ਬੈਠ ਕਰਕੇ ਸੇਵਾ ਦੇ ਬੜੇ ਪਲੈਨਸ ਔਰ ਉਹ ਸਭ ਡਿਸਕਸ ਕਰਦੇ ਹੁੰਦੇ ਸੀ ਔਰ ਬਹੁਤ ਹੀ ਅੱਛੇ ਅੱਛੇ ਪ੍ਰੋਗਰਾਮ ਜਗਦੀਸ਼ ਭਾਈ ਜੀ ਨੇ ਕਰਵਾਏ ਸੀ ਵੱਡੇ ਵੱਡੇ ਮੇਲੇ ਵੀ ਕਰਵਾਏ ਔਰ ਸਾਥ ਸਾਥ ਐਗਜ਼ੀਬਿਸ਼ਨਸ ਵੀ ਕਰਾਈਆਂ ਸੈਮੀਨਾਰਸ ਵੀ ਕਰਾਏ ਕਾਨਫਰੰਸਿਸ ਵੀ ਕਰਾਈਆਂ ਔਰ ਉਹਨਾਂ ਦਾ ਲਿਖਣ ਦਾ ਜਿਹੜਾ ਤਰੀਕਾ ਸੀ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸੀ ਉਹਦੇ ਇਨਵੀਟੇਸ਼ਨ ਕਾਰਡ ਛਾਪਣੇ ਹੋਣ ਜਾਂ ਹੋਰ ਕੁਛ ਲਿਖਣਾ ਹੋਏ ਉਹਨਾਂ ਕੋਲੋਂ ਹੀ ਲਿਖਾਉਂਦੇ ਸੀ ਔਰ ਉਹ ਹਰ ਜਗ੍ਹਾ ਉਹਨਾਂ ਨੂੰ ਬੁਲਾਉਂਦੇ ਸੀ ਕਦੀ ਕਦੀ ਉਹ ਬਹੁਤ ਬਿਜ਼ੀ ਵੀ ਹੁੰਦੇ ਸੀ ਫਿਰ ਵੀ ਦਾਦੀ ਚੰਦਰਮਣੀ ਜਾਂ ਦਾਦੀ ਪ੍ਰਕਾਸ਼ਮਣੀ ਉਹ ਫਿਰ ਉਹਨਾਂ ਨੂੰ ਕਹਿੰਦੇ ਜਾਂ ਦੀਦੀ ਮਨਮੋਹਿਨੀ ਕਹਿਣਗੇ ਜਗਦੀਸ਼ ਭਾਈ ਬਈ ਅੰਮ੍ਰਿਤਸਰ ਪ੍ਰੋਗਰਾਮ ਹੈ ਜਲੰਧਰ ਪ੍ਰੋਗਰਾਮ ਹੈ ਉੱਥੇ ਬੁਲਾ ਰਹੇ ਨੇ ਤੁਸੀਂ ਭਾਵੇਂ ਇੱਕ ਦਿਨ ਵਾਸਤੇ ਜਾਓ ਉੱਥੇ ਜਾਓ ਜ਼ਰੂਰ ਅਤੇ ਫਿਰ ਉਹ ਬੜੇ ਜੋ ਵੱਡੀ ਦੀਦੀ ਜਾਂ ਦਾਦੀ ਜਾਂ ਬਾਬਾ ਦੀ ਤਰਫੋਂ ਇਸ਼ਾਰਾ ਮਿਲਦਾ ਸੀ ਅਤੇ ਕਦੀ ਨਾ ਨਹੀਂ ਕਰਦੇ ਸੀ ਫਿਰ ਰਾਤ ਨੂੰ ਜਾਣਗੇ ਅਗਲੇ ਦਿਨ ਆਪਣਾ ਉਹ ਪ੍ਰੋਗਰਾਮ ਕਰਕੇ ਔਰ ਉਸ ਤੋਂ ਬਾਅਦ ਵਾਪਸ ਆ ਜਾਣਗੇ ਆਪਣੇ ਟਾਈਮ ਦੀ ਬੜੀ ਉਹਨਾਂ ਨੂੰ ਵੈਲਿਊ ਸੀ ਔਰ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਦੀ ਵਿਸ਼ੇਸ਼ ਲਿਖਣ ਦਾ ਜਿਹੜਾ ਇਹਨਾਂ ਦਾ ਟਾਈਮ ਸੀ ਉਹ ਸੀ ਅਰਲੀ ਮੋਰਨਿੰਗ ਬਹੁਤ ਸਵੇਰੇ ਉਹ ਉੱਠ ਕਰਕੇ 2:30-3 ਵਜੇ ਬਾਬਾ ਦੀ ਯਾਦ 'ਚ ਬੈਠ ਕਰਕੇ ਔਰ ਲਿਖਣਾ ਸ਼ੁਰੂ ਕਰਦੇ ਸੀ ਔਰ ਉਹਨਾਂ ਦਾ ਇਹ ਨਿਯਮ ਸੀ ਜਲਦੀ ਸੌਣਾ ਜਲਦੀ ਉੱਠਣਾ ਇਸੇ ਤਰ੍ਹਾਂ ਹੀ ਦਿਨੇ ਵੀ ਭੋਜਨ ਕਰਕੇ ਥੋੜ੍ਹਾ ਜਿਹਾ ਟਾਈਮ 1.5 ਘੰਟਾ 1 ਘੰਟਾ ਆਰਾਮ ਕਰਦੇ ਸੀ ਬਾਕੀ ਟਾਈਮ ਉਹ ਸਦਾ ਬਹੁਤ ਬਿਜ਼ੀ ਰਹਿੰਦੇ ਸੀ ਬਹੁਤ ਬਿਜ਼ੀ ਰਹਿੰਦੇ ਸੀ ਯੱਗੇ ਦੇ ਕਈ ਸਾਰੇ ਇਹੋ ਜਿਹੀਆਂ ਗੱਲਾਂ ਵੀ ਹੋਈਆਂ ਸ਼ਾਇਦ ਕਿਸੇ ਨੂੰ ਕੋਈ ਪਤਾ ਹੋਏ ਜਾਂ ਨਾ ਹੋਏ ਕਦੀ ਕਦੀ ਲੋਕ ਨਹੀਂ ਪਹਿਚਾਣਦੇ ਸੀ ਉਹ ਬਲਕਿ ਗਲਤ ਫਹਿਮੀਆਂ ਸੀ ਵੀ ਇਹ ਭੈਣਾਂ ਸਫੇਦ ਸਾੜੀ ਪਹਿਨ ਕਰਕੇ ਆ ਗਈਆਂ ਇਹ ਕੌਣ ਹੈਗੀਆਂ ਕਿੱਥੋਂ ਆਈਆਂ ਫਿਰ ਜਗਦੀਸ਼ ਭਾਈ ਜੀ ਚਾ ਉਹ ਭਾਵੇਂ ਇਹ ਮੇਲੇ ਸੀ ਕੀ ਨੇ ਕੀ ਕਹਿੰਦੇ ਇਹਨੂੰ ਔਰ 12 ਸਾਲ 'ਚ ਮੇਲਾ ਹੁੰਦਾ ਕੁੰਭ ਦਾ ਮੇਲਾ ਕੁੰਭ ਦੇ ਮੇਲੇ 'ਚ ਜਾਂ ਹੋਰ ਕਿਸੇ
ਸੰਮੇਲਨ 'ਚ ਉਹਦੇ 'ਚ ਉਹ ਜਾ ਕਰਕੇ ਸੇਵਾ ਕਰਦੇ ਸੀ। ਔਰ ਫਿਰ ਵੱਡੇ ਵੱਡੇ ਜਿਹੜੇ ਸਕਾਲਰਸ ਉਹਨਾਂ ਦੇ ਨਾਲ ਗੱਲਬਾਤ ਕਰਕੇ ਗੀਤਾ ਦੇ ਬਾਰੇ 'ਚ, ਗੀਤਾ ਦਾ ਭਗਵਾਨ ਕੌਣ ਹੈ ਉਹਦੇ ਬਾਰੇ 'ਚ, ਔਰ ਇਸੇ ਤਰ੍ਹਾਂ ਹੀ ਸਾਇੰਸ ਦੇ ਬਾਰੇ 'ਚ, ਸਾਇੰਸ ਦੀਆਂ ਕਈ ਗੱਲਾਂ ਇਹੋ ਜਿਹੀਆਂ ਹੈਗੀਆਂ ਉਹਦੇ ਬਾਰੇ 'ਚ, ਮਤਲਬ ਉਹ ਇੱਕ ਇੰਜ ਕਹੀਏ ਕਿ ਜਗਦੀਸ਼ ਬਾਈ ਦਾ ਜਿਹੜਾ ਦਿਮਾਗ ਸੀ ਉਹ ਐਨਸਾਈਕਲੋਪੀਡੀਆ ਸੀ ਜਿਸ ਤਰ੍ਹਾਂ ਜੀ। ਹਰੇਕ ਫੀਲਡ ਦਾ ਉਹਨਾਂ ਨੂੰ ਬੜਾ ਗਹਿਰਾਈ ਦਾ ਗਿਆਨ ਸੀ ਅਤੇ ਭਾਰਤ 'ਚ ਵੀ ਔਰ ਵਿਦੇਸ਼ 'ਚ ਵੀ, ਵਿਦੇਸ਼ ਵੀ ਜਦੋਂ ਗਏ ਉਹ ਸਭ ਜਗ੍ਹਾ ਬਹੁਤ ਸੇਵਾ ਕਰਕੇ ਚਾਰੋਂ ਤਰਫ ਬਾਬਾ ਦਾ ਸੰਦੇਸ਼ ਦੇ ਕਰਕੇ ਆਏ। ਕਾਫੀ ਉਹਨਾਂ ਨੇ ਉੱਥੇ ਇਕੱਲੇ ਰਹਿ ਕਰਕੇ ਰੋਟੀ ਖੁਦ ਬਣਾਉਣੀ, ਉਹ ਦੱਸਦੇ ਸੀ ਕਿ ਘਰ ਖਿਚੜੀ ਬਣਾ ਲਈ ਸਾਰੇ ਦਿਨ ਵਾਸਤੇ ਬਹੁਤ ਜੀ। ਅਤੇ ਇਸ ਤਰ੍ਹਾਂ ਮਤਲਬ ਇੱਕ ਸਾਲ ਪੂਰਾ ਉਹਨਾਂ ਨੇ ਵਿਦੇਸ਼ ਦੀ ਯਾਤਰਾ 'ਚ ਲਗਾਇਆ ਸੀ ਔਰ ਪੂਰੇ ਇੱਕ ਸਾਲ 'ਚ ਸਾਰੇ ਪੰਜ ਕੰਟੀਨੈਂਟਸ ਬਾਬਾ ਦਾ ਗਿਆਨ ਸੁਣਾ ਕਰਕੇ ਔਰ ਲੋਕਾਂ ਨੂੰ ਕਾਫੀ ਪ੍ਰਭਾਵਿਤ ਕਰਕੇ ਆਏ ਸੀ ਜੀ। ਔਰ ਫਿਰ ਵੱਡੇ ਭਰਾ ਹੋਣ ਕਰਕੇ ਸਭ ਉਹਨਾਂ ਦੀ ਗੱਲ ਨੂੰ ਵੀ ਸਵੀਕਾਰ ਵੀ ਕਰਦੇ ਸੀ, ਮੰਨਦੇ ਵੀ ਸੀ ਔਰ ਮਤਲਬ ਫਿਰ ਲਾਸਟ 'ਚ ਤਾਂ ਉਹਨਾਂ ਦੀ ਤਬੀਅਤ ਦੇ ਕਾਰਨ ਮਾਊਂਟ ਆਬੂ 'ਚ ਹੀ ਉਹਨਾਂ ਨੇ ਸਰੀਰ ਛੱਡਿਆ ਸੀ। ਉਸ ਵੇਲੇ ਅਸੀਂ ਉਹਨਾਂ ਦੇ ਕੋਲ ਸੀ, ਥੋੜ੍ਹੀ ਜਿਸ ਉਹ ਕੀ ਕਹਿੰਦੇ ਇਹਨੂੰ ਹਸਤ ਰੇਖਾ ਵਗੈਰਾ ਇਹਦਾ ਵੀ ਗਿਆਨ ਸੀ ਉਹਨਾਂ ਨੂੰ ਅਤੇ ਹਮੇਸ਼ਾ ਕਹਿੰਦੇ ਸੀ ਕਿ ਮੇਰੀ 72 ਸਾਲ ਦੀ ਉਮਰ ਹੈ, ਇਸ ਤੋਂ ਜ਼ਿਆਦਾ ਨਹੀਂ। ਅਸੀਂ ਕਹਿੰਦੇ ਸੀ ਭਾਈ ਸਾਹਿਬ ਇਹ ਤਾਂ ਤੁਸੀਂ ਤੁਹਾਡੀ ਅਗਿਆਨ ਕਾਲ 'ਚ ਤੁਹਾਨੂੰ ਦੱਸਿਆ ਜੀ। ਅਸੀਂ ਤਾਂ ਇਹ ਸੁਣਿਆ ਸੀ ਕਿ ਗਿਆਨ ਤੋਂ ਬਾਅਦ ਬਾਬਾ ਦੀ ਯਾਦ 'ਚ, ਮੈਡੀਟੇਸ਼ਨ 'ਚ ਵਿਅਕਤੀ ਦੀ ਆਯੂ ਵੱਧ ਜਾਂਦੀ ਹੈ ਜੀ। ਉਹ ਮੰਨਦੇ ਨੇ ਸੀ ਔਰ ਉਹਦੇ ਹਿਸਾਬ ਨਾਲ ਜੋ ਉਹਨਾਂ ਨੇ ਪਹਿਲੇ ਤੋਂ ਉਹਨਾਂ ਨੂੰ ਪਤਾ ਸੀ ਉਸੇ ਹਿਸਾਬ ਨਾਲ ਹੀ ਸੰਨ 2001 'ਚ ਜੀ ਗਲੋਬਲ ਹੋਸਪਿਟਲ 'ਚ ਸਰੀਰ ਛੱਡਿਆ ਸੀ। ਗਲੋਬਲ ਹੋਸਪਿਟਲ 'ਚ ਤਾਂ ਬਿਮਾਰ ਸੀ ਜੀ ਔਰ ਫਿਰ ਜਦੋਂ ਡਾਕਟਰ ਨੇ ਕਹਿ ਦਿੱਤਾ ਕਿ ਹੁਣ ਅਸੀਂ ਕੁਛ ਨਹੀਂ ਕਰ ਸਕਦੇ ਅਤੇ ਉਹ ਲਿਵਰ ਦੀ ਪ੍ਰੋਬਲਮ ਹੈਗੀ ਸੀ, ਫਿਰ ਉਹਨਾਂ ਨੂੰ ਮਧੂਬਨ ਦੇ ਸੁਖਧਾਮ 'ਚ ਸ਼ਿਫਟ ਕਰ ਦਿੱਤਾ। ਉੱਥੇ ਉਹਨਾਂ ਵਾਸਤੇ ਖਾਸ ਬਹੁਤ ਅੱਛਾ ਪ੍ਰਬੰਧ ਕੀਤਾ ਹੋਇਆ ਸੀ, ਡਾਕਟਰ ਦੇ ਵਾਸਤੇ ਵੀ, ਉੱਧਰ ਬੈਠਣ ਵਾਸਤੇ ਉਹਨਾਂ ਦੇ ਇੰਸਟਰੂਮੈਂਟਸ ਵਗੈਰਾ ਸਭ। ਅਤੇ ਫਿਰ ਸੁਖਧਾਮ 'ਚ ਹੀ ਉਹਨਾਂ ਨੇ ਸਰੀਰ ਛੱਡਿਆ ਸੀ ਮਾਊਂਟ ਆਬੂ 'ਚ। ਲੇਕਿਨ ਬੜੀ ਉਹਨਾਂ ਦੀ ਜਿਹੜੀ ਲਾਈਫ ਮੈਂ ਕਹਾਂਗਾ ਇਹ ਬੜੀ ਇੰਸਪਾਇਰਿੰਗ ਲਾਈਫ ਜੀ, ਭੈਣਾਂ ਵਾਸਤੇ ਵੀ ਇਤਨਾ ਰਿਸਪੈਕਟ ਉਹਨਾਂ ਦੇ ਦਿਲ 'ਚ ਹੁੰਦਾ ਸੀ, ਛੋਟੀ ਹੋਏ ਬੜੀ ਹੋਏ ਸਭ ਵਾਸਤੇ, ਭਰਾਵਾਂ ਵਾਸਤੇ ਵੀ ਹਰ ਇੱਕ ਨੂੰ ਆਪਣਾ ਅਜ਼ੀਜ਼ ਸਮਝਦੇ ਸੀ, ਅਜ਼ੀਜ਼ ਸਮਝਦੇ ਹੋ ਆਪਣਾ ਛੋਟਾ ਭਾਈ ਔਰ ਹਰ ਇੱਕ ਨੂੰ ਬੜੇ ਪਿਆਰ ਨਾਲ, ਬਹੁਤ ਪਿਆਰ ਨਾਲ ਮਿਲਣਾ ਔਰ ਪ੍ਰਸਾਦ ਖਿਲਾਉਣਾ ਔਰ ਗੱਲਾਂ ਇਹੋ ਜਿਹੀਆਂ ਸੁਣਾਉਣਗੇ ਜਿਹੜੇ ਗਿਆਨ ਤੋਂ ਸਿਵਾ ਹੋਰ ਕੋਈ ਗੱਲ ਹੀ ਨਹੀਂ। ਗਿਆਨ 'ਚੋਂ ਕਿਸ ਤਰ੍ਹਾਂ ਆਪਣੇ ਆਪ ਨੂੰ ਪਰਪੱਕ ਕਰਨ, ਅੱਗੇ ਵਧਣ, ਉਹਦੇ ਵਾਸਤੇ ਹਮੇਸ਼ਾ ਉਹ ਤਿਆਰ ਰਹਿੰਦੇ ਸੀ ਜੀ, ਨਹੀਂ ਤਾਂ ਬਹੁਤ ਸ਼ਾਂਤ ਰਹਿੰਦੇ ਸੀ। ਆਪਣੇ ਜੋ ਉਹਨਾਂ ਦਾ ਆਪਣਾ ਕਾਰੋਬਾਰ ਸੀ ਲਿਖਣ ਦਾ, ਉਹਦੇ 'ਚ
ਬਹੁਤ ਬਿਜ਼ੀ ਰਹਿੰਦੇ ਸੀ ਤੇ ਮੈਂ ਇੰਨਾ ਹੀ ਜਾਣਦਾ ਵੈਸੇ ਤਾਂ ਬਹੁਤ ਗੱਲਾਂ ਹੈਗੀਆਂ ਜੀ ਬਿਲਕੁਲ ਲੇਕਿਨ ਮੋਟੇ ਰੂਪ 'ਚ ਤੁਹਾਨੂੰ ਇਹ ਸਾਰੀ ਕਹਾਣੀ ਸੁਣਾ ਇਜਾਜ਼ਤ ਲੈਂਦੇ ਹਾਂ ਅਤੇ ਅਗਲੀ ਕੜੀ 'ਚ ਫਿਰ ਤੁਹਾਡੇ ਵਰਗੋਂ ਮਿਲਦੇ ਹਾਂ ਜੀ ਓਮ ਸ਼ਾਂਤੀ ਭਾਈ ਜੀ।